हेलो एवरीवन, सत श्री अकाल, किवें हो जी तुसीं सारे। आई होप तुसीं सारे ठीक होवोगे, अपने अपने घरां विच तंदुरुस्त होवोगे, चढ़दी कला च होवोगे। वाहिगुरू जी तुहानूं सारिआं नूं खुश रखे। लओ जी, इत्थे मॉर्निंग दा टाइम सीगा, दिन सीगा सोमवार दा, ते मैं लगी हुई सी गुरदीप नाल चाह पीण, ते नाल दी नाल कर रहे सी आपां कोई ब्याह दीआं सलाहां, क्योंकि हुण तां जी देखो पैंदे वी उठदे वी ब्याह दीआं गल्लां चल रहीआं ने, ब्याह दीआं सलाहां हो रहीआं ने, हर एक बस टाइम ते उही गल्लां दिमाग 'च घूमी जा रहीआं ने। ऐ हो जांदा इह ना रहि जावे, इह ना रहि जावे, क्योंकि जद तक ब्याह नहीं ना हुंदा पूरा, जद तक समान भी पूरा नहीं होणा। सही गल आ जी, जद तक पूरा नहीं हुंदा कुछ ना कुछ रहि ही जांदे। असीं सोचदे अज्ज पूरा हो गया, पर लो जी चल पे आपां घरों, ते कामकार अज तां हल्के हुल्के जुवराज ते गुरदीप दा टिफिन बना के ही तुर पे असीं, ज़्यादा कम नहीं किया क्योंकि गुरदीप के नाल आना पै गया जी, है ना। अज आप करवानी है सुखमनी साहब की अरदास घरे, बाबा जी के चरण पवाने ने। आप कट्ठ नहीं आप ज़्यादा करना, बस घर दे फैमिली मैंबर आ, कट्ठ जी असं ताम नहीं कर रहे, है ना। थोनू पता इन्नी जल्दी एट ए टाइम पर सारा कुछ हो रहा, फिर ज़्यादा कट्ठ वट्ठ नहीं करा है, ता करके आप छोटे छोटे फंक्शन ही रख रहे हैं। तो बदल चढ़ के आ रहा, इन्ना ज़्यादा बदल होया पाया है, परसों भी मीह पै गया रात को काफ़ी ज़्यादा, तो अज भी हूँ बदल इन्ना ज़्यादा हो पे, मीह भी कर रहा है। देखो जी किमें हो जा रही हैं, मैं गुरदीप नाल हेलो कर दो जी तो असं दोनों जा रहे हैं युवराज, मैं स्कूल तोरे आई सी, मैं शाम को गुरदीप के नाल अज भी वापस आऊँगी जी, हजे रहना नहीं है, कल देखा भी जिमें का भी प्रोग्राम होगा भी, अज तो मैं वापस इन्हों के नाल आ जाना। अज सा थोड़ा जहा बाजार का भी रह गया, हजे थोड़ा पता जो ब्याह हों ना, ब्याह या कोई भी फंक्शन आ तो धुर तक कम नहीं मुकते है, बाजार के तो खास करके नहीं मुकते। एक जब बाजार च बैठे हुई है ना, फिर तो बहाना चाहिए अपन बाजार घूम का जिदे चल पे। तो एक लवावे आप अज मेहंदी, मेहंदी का काम भी करना है ना, क्योंकि कल साढ़े को बिल्कुल भी टाइम नहीं है, कल का टाइम बिच रह गया जी, बस नैक्सट डे तो अपनी मैरिज हैगी हुई है ना, ब्याह वाले ने ब्याह करा लेना, साड़ी भूतनी हुई भुल जानी है ये हो जाता। बस हुण थोड़ा बहुत समान सीगा जिहड़ा मैं चक के ले आई जांदी हां नाल दी नाल, क्योंकि फिर असीं दो दिन रहांगे खन्ने, ब्याह वाले दिन भी रहांगे, बटने ते भी रहना ही पैना जी, रात नूं लेट हो जाणा, बटने ते तां गुरदीप भी उत्थे ही रहणगे। कल गुरदीप नूं छुट्टी मिली नहीं सी जिवें मैं तुहानूं दस्सिया पुरानी वीडियो च, है ना भी, पर ब्याह वाले दिन तां चलो करनगे, है ना भी, ब्याह वाले दिन तां इहनां दा कहा होया है। प्राइवेट कम्मां दा जी इही औखा हो जाता है ना, चाहे घर च फंक्शन भी आ, छुट्टी छाटी तां औखा हो जाता, होर तां कुछ नहीं। बदल दिखाने थोड़ा देखो, इतने तो शायद ही दिखे गड्डी मूरले पासे आ, दरख्त जे आ काफ़ी ज़्यादा, दरख्त जे ने पर नेरा हो चलिया काफ़ी, बहुत आ रहा बदल। चलो मिलते हैं जी हम थोड़ा खन्ने घर। देखो जी बदल इन्ना मूहरे अगे खन्ने वाली साइड ते ना काला काला घाट पूरी बदल दी बन चुकी सी। मैं गुरदीप ने यही गल्लां करदी जांदी सी, मैं कहा देखी भी हुण तक कणी ना पवे, फसल खड़ी है देखो सारी, है ना, जट्टां दी छे महीने साल दी देखो जी मेहनत, है ना, परमात्मा करे जी कणी ना पवे। हजे मैं इदां गल्लां करे रही सी, एकदम इन्ना ज़्यादा मीह आ गया, इन्ना नेरी तूफान, काली घाट आ गई जी बहुत ज़्यादा, सानू रस्ते च आ गया सीगा मीह। इन्ना शुक्र असी गड्डी च आए सीगे, पहला मैं हजे गुरदीप नूं हसदी सी भी आपां मोटरसाइकिल ते ही चलदे आ, पर इह कहिंदे नहीं भी मौसम खराब आ आपां गड्डी लै चलदे आ। देखो जी इन्ना मीह आ गया सीगा, एन दिन दे विच ना नेरा हो गया सी, काली घाट, हवा भी इन्नी तेज़ चलदी सीगी बहुत ज़्यादा, इन्ना डर लगता भी, है ना, फंक्शन भी देखो जी खराब हो जाणा मीह नाल, बाकी है ना मेरे किसान भरावां दी फसल भी खराब हुंदी आ। तो लो जी इत्थे आ गए सीगे, तो इत्थे आपां सुखमनी साहब की अरदास करी सीगी। अरदास कीतु ओंकार श्री वाहिगुरु जी की पति श्री प्रभु जी जी सहाय, वाह श्री प्रभु जी की पातशाही बसुनी जी, तुम करो सिमर कै गुरु नानक लेखी आए, किरंदन गुरति अमरदास राम दास हुई सहाय, अरदन हर गोविंद ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜੀ, ਦਿੱਤੇ ਸਭ ਦੁੱਖ ਜਾਈ, ਤੇਗ ਬਹਾਦੁਰ ਸਿਮਰੇ ਕਾਰ ਗੋਬਿੰਦ ਆਵੇ ਧਾਈ, ਸਭ ਥਾਈ ਹੋਏ ਸਹਾਈ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਈ, ਦਸਾਂ ਪਾਤਸ਼ਾਹੀਆਂ ਦੀ ਜੋਤ। ਅਰਦਾਸ ਕਰਾਈ ਸੀ ਜੀ ਅਸੀਂ ਗੁਟਕਾ ਸਾਹਿਬ ਤੋਂ ਹੀ, ਕਿਉਂਕਿ ਇੱਕ ਤਾਂ ਮੀਂਹ ਬਹੁਤ ਜ਼ਿਆਦਾ ਆ ਗਿਆ ਸੀਗਾ, ਤਾਂ ਕਰਕੇ ਫਿਰ ਬਾਬਾ ਜੀ ਨੇ ਵੀ ਕਹਿਤਾ, ਕਹਿੰਦੇ ਕੋਈ ਗੱਲ ਨਹੀਂ ਗੁਟਕਾ ਸਾਹਿਬ ਲੈ ਕੇ ਆਪਾਂ ਉੱਥੇ ਪਾਠ ਕਰ ਲਾਂਗੇ, ਕੋਲ ਮੈਂ ਅਤੇ ਕਮਲ ਨੇ ਬਹਿ ਕੇ ਕਰ ਲਿਆ ਸੀ, ਅਤੇ ਆ ਉਸ ਤੋਂ ਬਾਅਦ ਜੀ ਅਸੀਂ ਛਕਿਆ ਪ੍ਰਸ਼ਾਦਾ ਲੰਗਰ ਛਕਿਆ। ਆਹ ਦੇਖ ਲਓ ਜੀ ਵਿਆਹ ਦੇ ਲੱਛਣ, ਕੋਈ ਕੋਈ ਕਹਿ ਦੂਗਾ ਵੀ ਸਾਡੇ ਘਰ ਵਿਆਹ ਹੈ,
ਸੱਸ ਸਾਡੀ ਕੰਮ ਕਰਦੀ ਰਹਿੰਦੀ ਆ, ਸੱਸ ਸਾਡੀ ਬੈਂਕ ਬਾਜ਼ਾਰ ਗਈ ਹੋਈ ਆ, ਅਸੀਂ ਆਪਣਾ ਦੋਨੇ ਦਰਾਣੀ ਜਠਾਣੀ ਪਈਆਂ ਆਰਾਮ ਨਾਲ। ਹਾਂਜੀ ਆਂਟੀ, ਓਕੇ ਆਂਟੀ ਜੀ, ਬੇਬੀ ਆਂਟੀ ਮੰਗਦੇ ਨੇ ਆਪਣੇ ਚਾਹ, ਉਹ ਧੋ ਰਹੇ ਨੇ ਕੱਪੜੇ। ਆਂਟੀ ਧੋਣ ਲੱਗੇ ਹੋਏ ਨੇ ਕੱਪੜੇ ਜੀ। ਸਾਡਾ ਨਾ ਇੱਕ ਬੰਦਾ, ਇੱਕ ਪਾਰਟਨਰ ਆਇਆ ਨਹੀਂ ਹੈਗਾ ਬਾਜ਼ਾਰ ਜਾਣ ਨੂੰ, ਇੰਦੂ ਦੀਦੀ ਨੇ ਆਉਣਾ ਸੀਗਾ ਤਾਂ ਕਰਕੇ ਅਸੀਂ ਗਈਆਂ ਨਹੀਂ ਹਜੇ ਬਾਜ਼ਾਰ, ਅਤੇ ਮੀਂਹ ਵੀ ਬਹੁਤ ਆ ਰਿਹਾ। ਹਾਂਜੀ, ਉਹ ਕਹਿੰਦੀ ਸੱਸ ਵਾਲੀ ਜਗ੍ਹਾ ਸਾਂਭੀ ਆ ਮੈਂ। ਹਾਂ, ਸੱਸ ਦੀ ਜਗ੍ਹਾ ਉਹਨੇ ਲੈ ਲਈ। ਕਮਲ ਕਹਿੰਦੀ ਮੈਂ ਸੌਣਾ, ਨੀਂਦ ਆਉਂਦੀ ਹੈ ਦੀਦੀ, ਮੈਨੂੰ ਅੱਧਾ ਘੰਟਾ ਬੁਲਾਈ ਨਾ, ਕਦੇ ਖੇਸ ਵੀ ਦੇ ਦੇ ਉੱਤੇ ਜੀ। ਮੇਰੀ ਸੱਸ ਐਂ ਪੈਂਦੀ ਹੁੰਦੀ ਆ, ਮੈਂ ਕਿ ਮੈਂ ਉਹਨਾਂ ਦੀ ਕਿਉਂ ਮਤਲਬ ਰੀਤ ਨਹੀਂ ਛੱਡਣੀ ਅੰਮੀ ਸੱਸ ਦੀ। ਲੱਛਣ ਦੇਖੋ, ਵਿਆਹ ਵਾਲਾ ਲੱਛਣ ਹੈਗਾ ਸਾਡੇ ਕੋਈ? ਜਿਹਦਾ ਵਿਆਹ ਉਹ ਮੁੰਡਾ ਪਾਰਲਰ ਬੈਠਾ ਹੈ। ਆ ਜਿਹਦਾ ਵਿਆਹ ਗਿਆ ਹੈ ਤੇ ਯਾਰ, ਪਰ ਮੈਨੂੰ ਹਨਾ, ਮੈਂ ਸੋਚਦੀ ਹਾਂ ਵਿਆਹ ਦੀ ਤੇ ਲੋੜ ਨਹੀਂ ਦੇਖੋ ਨਾ, ਫੇਸ਼ੀਅਲ ਦੀ ਕੋਈ ਲੋੜ ਨਹੀਂ ਹੈਗੀ ਆਪਾਂ ਨੂੰ, ਅਸੀਂ ਇੱਦਾਂ ਹੀ ਵਿਆਹ ਦੇਖ ਲੈਣਾ ਜੀ। ਲਿਸ਼ ਲਿਸ਼ ਕਰਦੀਆਂ ਨੇ ਭਾਬੀਆਂ, ਸਾਨੂੰ ਚੋਏ ਇੰਨਾ ਵਿਆਹ ਦਾ ਫੇਸ ਤੇ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ ਬਾਹਰ, ਕਰੀਏ ਵੀ ਕੀ, ਕਿੱਥੇ ਜਾਈਏ ਕੁਝ ਸਮਝ ਨਹੀਂ ਆਉਂਦਾ ਹੈਗਾ। ਮੈਂ ਸਗੋਂ ਪਿੰਡੋਂ ਵੀ ਆ ਗਈ, ਪਿੰਡ ਵੀ ਕੰਮ ਛੱਡਿਆ, ਇੱਥੇ ਆ ਕੇ ਵੀ ਕੋਈ ਕੰਮ ਨਹੀਂ, ਰੈਸਟ ਕਰ ਰਹੇ ਹਾਂ। ਦੋ ਦਿਨ ਦੀ ਥਕਾਵਟ ਲਾਉਣੇ, ਦੋ ਦਿਨ ਹੋ ਗਏ ਸਾਨੂੰ ਕੰਮ ਕਰਦੀਆਂ ਨੂੰ, ਫਿਰ ਸਾਡੇ ਫੇਸ ਤੇ ਡਾਰਕ ਸਰਕਲ ਆ ਜਾਣੇ ਨੇ, ਸੌਲੋ ਸੌਲੋ ਆਈਜ਼ ਦੇ ਥੱਲੇ। ਹਾਂ, ਹੁਣ ਦੋ ਦਿਨ ਰੈਸਟ ਕਰ ਲਈ ਅੱਜ ਦਾ ਦਿਨ, ਕੱਲ ਨੂੰ ਨਾਲੇ ਨੀਂਦ ਦੋਰੀ ਹੋਈ ਆ, ਅਸੀਂ ਤਾਂ ਰੈਸਟ ਕਰ ਰਹੇ ਹਾਂ। ਨੀਂਦ ਵੀ ਭਜਾਤੀ, ਸਾਰੇ ਭਜਾਏ ਹੋਏ ਨੇ ਘਰੇ, ਕੱਲੀਆਂ ਹੀ ਬੈਠੀਆਂ, ਮਜ਼ਾ ਲੈ ਰਹੇ, ਰੈਸਟ ਕਰ ਰਹੇ ਹਾਂ। ਨਹੀਂ, ਦੋ ਅਸੀਂ, ਇੱਕ ਬੇਬੀ ਆਂਟੀ ਹੈਗੇ ਸਾਡੇ, ਬੇਬੀ ਆਂਟੀ ਨੂੰ ਚਾਹ ਪੀਣ, ਆਂਟੀ ਨੇ ਚਾਹ ਪੀਣ ਤੋਂ ਪੀਣ ਨਾ, ਮੈਂ ਤੇ ਆਂਟੀ ਪੀਂਦੇ ਹਾਂ। ਚੱਲ ਅਸੀਂ ਚਾਹ ਦੇ ਅਮਲੀ ਦੋ ਹੈਗੇ ਤੇ ਸਾਡੇ ਘਰੇ, ਨਹੀਂ ਮੈਂ ਤਾਂ ਇੱਕ ਟਾਈਮ ਹੀ ਲੈਂਦੀ ਹਾਂ ਚੱਪਲ ਪੈਰ ਚੁਕਾਉਣ ਪਾਊਗਾ। ਲਓ ਜੀ, ਸਾਡੀ ਹਨੀਤ ਨੇ ਕੰਮ ਕਰਤਾ ਫਿਨਿਸ਼ ਪੂਰਾ, ਕਰਤਾ ਨਾ ਕੰਮ, ਬਾਏ ਬਾਏ ਕਰ ਦੋ, ਫਿਰ ਖੜਾ ਕੰਮ ਕਰ ਲੈ, ਬਾਏ ਬਾਏ। ਵਾਹ, ਵਧੀਆ ਜੀ, ਮੈਂ ਵੀ ਲੱਗ ਰਿਹਾ ਚਾਚੀ ਦਾ, ਥੋੜ੍ਹੀ ਜਿਹੀ ਵੀ ਉਹ ਰੱਖਣੀ ਹੈ, ਇਹਨੂੰ ਤਾਂ ਥੋੜ੍ਹਾ ਕਿ ਚਲੇ ਰੱਖਣੀ ਹੈ, ਲਾ ਦੇਣੀ ਠੰਡੀ ਲੱਗਦੀ ਆ। ਕੋਈ ਨਾ ਪੁੱਤ, ਫਿਰ ਬੱਚਾ ਬਣ ਗਿਆ ਮੋਰ, ਹੁਣ ਨੀਚੇ ਆ ਗਿਆ ਦੇਖ। ਕੋਈ ਨਾ ਪੁੱਤ, ਲਾ ਲਾ ਇੱਕ ਹੱਥ ਹੀ ਲਾ ਲਾਂਗੇ, ਠੀਕ ਹੈ ਆਪਾਂ, ਪੁੱਤਾਂ ਨੇ ਨਿਕਲਦੀ ਹੈ, ਬਿੱਲਾ ਦੇ ਦੇ, ਕੋਈ ਨਾ ਬਣ ਗਈ, ਹੋ ਗਈ ਪੂਰੀ, ਹੋ ਗਈ ਪੂਰੀ, ਹੋ ਗਈ ਪੂਰੀ, ਹੋ ਗਈ। ਵਾਓ, ਸੋ ਬਿਊਟੀਫੁਲ ਹਨੀਤ ਦੀ ਮਹਿੰਦੀ ਤਾਂ। ਚਲ ਜੀ, ਹੁਣ ਹੈਂਡ ਇੱਦਾਂ ਹੀ ਰੱਖਣਾ, ਠੀਕ ਆ, ਫੋਨ ਆਉਂਦਾ। ਹਾਂ, ਇਹ ਬੈਠਣ ਵਾਲਾ ਟੇਬਲ ਆ, ਇਹ ਮਾਸਟਰ ਜੀ ਦਾ ਟੇਬਲ ਆ, ਦੋ ਮਾਸਟਰ, ਤੀਜੀ ਮਾਸਟਰਾਣੀ, ਦੋ ਮਾਸਟਰ, ਤੀਜੀ ਮਾਸਟਰ। ਦੇਖੋ ਫਰੈਂਡਸ, ਦੱਸੋ ਕੀ ਲਾਇਆ, ਕਿਉਂ ਲਾਈਏ? ਅੱਛਾ, ਮਹਿੰਦੀ ਕਿਉਂ ਲਾਈਏ, ਦੱਸਿਓ। ਹਾਂ, ਕਿਹਦਾ ਵਿਆਹ ਹੈ? ਚਾਚੂ ਦਾ। ਕਿਹਦੇ ਚਾਚੂ ਦਾ ਵਿਆਹ? ਨੀਤ ਦਾ। ਨੀਤ ਦੇ ਚਾਚੂ ਦਾ, ਵਾਹ। ਅੱਛਾ, ਫਿਰ ਚਾਚੀ ਨੂੰ ਕੀ ਕਿਹਾ ਕਰੇਂਗੇ ਤੁਸੀਂ? ਹੈ,
ਚਾਚੀ ਨੇ ਸੌਂਹਿਆ ਕਰਨਾ ਖਰਾਬ ਨਹੀਂ ਕਰਨੀ ਨਵੀਂ ਚਾਚੂ ਕਹਿੰਦਾ ਮਹਿੰਦੀ ਲਾਉਣੀ ਆ ਹਨੀਤ ਕਿਉਂ ਉਹ ਕਿਉਂ ਨਹੀਂ ਲਾ ਸਕਦਾ ਪੁੱਤ ਮੁੰਡੇ ਕਿਉਂ ਨਹੀਂ ਲਾਉਂਦੇ ਮਹਿੰਦੀ ਪਹਿਲਾਂ ਦੱਸ ਮੈਨੂੰ ਤੈਨੂੰ ਕਿਹਨੇ ਦੱਸਿਆ ਮੁੰਡੇ ਮਹਿੰਦੀ ਨਹੀਂ ਲਾਉਂਦੇ ਹੈ ਪੁੱਤ ਹੈ ਨਹੀਂ ਤਾਂ ਇਹਨਾਂ ਨੂੰ ਇਹਨਾਂ ਨੇ ਕਦੋਂ ਦੱਸਿਆ ਆਪਣੇ ਕੋਲ ਹੀ ਬਣਾਈ ਜਾਂਦੀ ਆ ਕੀ ਹਜੇ ਨਹੀਂ ਕਰਨੀ ਹੁਣ ਤਾਂ ਲਾਈ ਆ ਨਹੀਂ ਨਹੀਂ ਹਜੇ ਤਾਂ ਰੱਖਣੀ ਆ ਲਓ ਜੀ ਸਭ ਤੋਂ ਪਹਿਲਾਂ ਮੇਰੀ ਪਰੀ ਨੇ ਮਹਿੰਦੀ ਲਵਾਈ ਸੀ ਉਸ ਤੋਂ ਬਾਅਦ ਆ ਗਿਆ ਸੀਗਾ ਸੈਕਿੰਡ 'ਤੇ ਮੇਰਾ ਨੰਬਰ ਕਮਲ ਗਈ ਹੋਈ ਸੀ ਹਜੇ ਬਾਜ਼ਾਰ ਉਹਦੇ ਆਉਣ ਤੋਂ ਪਹਿਲਾਂ ਮੈਂ ਵੀ ਲਵਾ ਲਈ ਸੀ ਮੈਂ ਵੀਡੀਓ ਨੂੰ ਕਹਿੰਦੀ ਹਾਂ ਤੈਨੂੰ ਨਹੀਂ ਕਹਿੰਦੀ ਮੈਨੂੰ ਲੱਗ ਗਈ ਜੀ ਆਪਣੇ ਦਿਓਰ ਦੇ ਵਿਆਹ ਦੀ ਮਹਿੰਦੀ ਤੇ ਦਿਓਰ ਬੈਠਾ ਸਾਡੇ ਸਾਹਮਣੇ ਰੱਖੀ ਆਓ ਦੇਖ ਲਓ ਉਹ ਕਹਿੰਦਾ ਵੱਧ ਭਾਰੀ ਨਾ ਲਵਾ ਲੈਣ ਕਿਤੇ ਮੇਰੀ ਬੋਟੀ ਤੇ ਸੋਹਣੀ ਲੱਗ ਜਾਵੇ ਥੱਲੇ ਥੱਲੇ ਹੀ ਲਵਾਇਆ ਹੋਗਾ ਨਾ ਪੈਸੇ ਦਿਓਰ ਦਊਗਾ ਸੀ ਕਿਉਂ ਲਵਾਂਗੇ ਇੱਥੇ ਮੇਰੇ ਮਹਿੰਦੀ ਲੱਗ ਚੁੱਕੀ ਸੀ ਦੋਨੇ ਹੱਥਾਂ ਤੇ ਮੈਂ ਲਵਾਈ ਸੀ ਕਿ ਤੁਸੀਂ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ ਹਨਾ ਮੈਂ ਹਲਕਾ ਹੀ ਰੱਖਿਆ ਸੀਗਾ ਜੀ ਮੈਨੂੰ ਫਿਰ ਜ਼ਰਾ ਉੱਤਰਦੀ ਆ ਮਹਿੰਦੀ ਵਧੀਆ ਨਹੀਂ ਲੱਗਦੀ ਹੈਗੀ ਹੱਥ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ ਇਸ ਕਰਕੇ ਆਪਾਂ ਹਲਕਾ ਹੀ ਰੱਖਿਆ ਸੀਗਾ ਅਤੇ ਮਹਿੰਦੀ ਕਮਲ ਹੋਣੀ ਵੀ ਆ ਗਈਆਂ ਸੀ ਹੁਣ ਲਵਾਉਣਗੀਆਂ ਉਹ ਮਹਿੰਦੀ ਅਤੇ ਉਸ ਤੋਂ ਬਾਅਦ ਮਹਿੰਦੀ ਲਵਾਉਣ ਤੋਂ ਬਾਅਦ ਜੀ ਸੁੱਕੇ ਅਤੇ ਅਸੀਂ ਆ ਗਏ ਸੀ ਬਾਜ਼ਾਰ ਆ ਸ਼ਾਮ ਨੂੰ ਰਾਤ ਦਾ ਟਾਈਮ ਆ ਅਤੇ ਮੈਂ ਕਮਲ ਅਤੇ ਕਮਲ ਦੇ ਮਾਮੇ ਦੀ ਕੁੜੀ ਸੀਗੀ ਸਾਡੇ ਨਾਲ ਇਹਦਾ ਨਾਮ ਸਿੰਮੀ ਸੋਰੀ ਭੁੱਲ ਗਈ ਸੀ ਸਿੰਮੀ ਸੀਗੀ ਅਤੇ ਉਸ ਤੋਂ ਬਾਅਦ ਜੀ ਮਾਰਕੀਟ 'ਚੋਂ ਆ ਕੇ ਸਮਾਨ ਘਰ ਧਰ ਕੇ ਅਸੀਂ ਆ ਗਏ ਸੀ ਆ ਪਿੰਡ ਮੈਂ ਗੁਰਦੀਪ ਨਾਲ ਆ ਗਈ ਸੀਗੀ ਸਾਨੂੰ ਬਚ ਗਏ ਸੀ ਅਤੇ ਘਰ ਆ ਕੇ ਖਾਣਾ ਅਸੀਂ ਖਾ ਲਿਆ ਯੂਵੀ ਨੇ ਵੀ ਖਾ ਲਿਆ ਮੰਮੀ ਡੈਡੀ ਸਾਰਿਆਂ ਨੇ ਅਸੀਂ ਖਾ ਲਿਆ ਅਤੇ ਮੰਮੀ ਧੋ ਰਹੇ ਨੇ ਭਾਂਡੇ ਅੱਜ ਮੈਂ ਭਾਂਡੇ ਧੋਣ ਨੂੰ ਡਿਊਟੀ ਲਾਤੀ ਮੰਮੀ ਦੀ ਕਿਉਂਕਿ ਮੈਂ ਮਹਿੰਦੀ ਨੂੰ ਪਾਣੀ ਨਹੀਂ ਲਾਉਣਾ ਭਾਈ ਨੇ ਕਿਹਾ ਸੀ ਅੱਜ ਦਾ ਦਿਨ ਨਾ ਲਾਇਓ ਬਸ ਤਾਂ ਕਰਕੇ ਅੱਜ ਆਪਾਂ ਪਾਣੀ ਨਹੀਂ ਲਾਵਾਂਗੇ ਭਾਂਡੇ ਮੰਮੀ ਤੋਂ ਧਵਾ ਲਾਂਗੇ ਯੂਵੀ ਪਾਣੀ ਲੱਗਿਆ ਹੋਇਆ ਡਰਾਇੰਗ ਦਾ ਕੁਛ ਬਣਾ ਰਿਹਾ ਜੀ ਡਰਾਇੰਗ ਦਾ ਬਣਾਉਣਾ ਪੁੱਤ ਡਰਾਇੰਗ ਦਾ ਬਣਾ ਰਿਹਾ ਜੀ ਅਤੇ ਗੁਰਦੀਪ ਖਾ ਰਹੇ ਨੇ ਰੋਟੀ ਬਸ ਮੈਂ ਹੁਣ ਆਪਣੇ ਬਿਸਤਰੇ ਵਿਛਾ ਲਏ ਬੈਠ ਕੇ ਹੁਣ ਮੈਂ ਕਰੂੰਗੀ ਐਡੀਟਿੰਗ 9:30 ਵੱਜ ਗਏ ਜੀ ਪਹਿਲਾਂ ਐਡੀਟਿੰਗ ਕਰੂੰਗੀ ਬੈਠ ਕੇ ਫਿਰ ਕਰੂੰਗੀ ਵੀਡੀਓ ਬੋਲ ਕੇ ਮਤਲਬ ਇਹਦੀ ਐਡੀਟਿੰਗ ਵਗੈਰਾ ਕਰਕੇ ਸਾਰਾ ਕੁਛ ਘੱਟੋ ਘੱਟ 11 ਤਾਂ ਵੱਜਣਗੇ ਵੱਜਣਗੇ ਜੀ ਬਸ ਹੋ ਗਈ ਅੱਜ ਮੈਂ ਬਹੁਤ ਜ਼ਿਆਦਾ ਜਿਹੜੇ ਕਹਿੰਦੇ ਹੁੰਦੇ ਨੇ ਉਨੀ ਥੱਕੀ ਪਈ ਹਾਂ ਬਹੁਤ ਜ਼ਿਆਦਾ ਥੱਕੀ ਪਈ ਹਾਂ ਜੀ ਪਰ ਫਾਈਨਲੀ ਮਹਿੰਦੀ ਲੱਗ ਗਈ ਆਪਣੇ ਅਤੇ ਡਿਜ਼ਾਇਨ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਹੈ ਨਾ ਕਾਲੀ ਤਾਂ ਕੱਲ੍ਹ ਨੂੰ ਹੋਊਗੀ ਹਜੇ ਤਾਂ ਰੈੱਡ ਰੈੱਡ ਜਿਹੀ ਹੋਈ ਆ ਘੰਟਾ ਕੇ ਰੱਖੀ ਸੀਗੀ ਜਾਨੂੰ ਬਾਜ਼ਾਰ ਜਾਣਾ ਸੀਗਾ ਬਾਜ਼ਾਰ ਜਾਣ ਦੇ ਵੀ ਤੁਹਾਨੂੰ ਪਤਾ ਕੰਮ ਸੀਗੇ ਫਿਰ ਹੈ ਨਾ ਤਾਂ ਕਰਕੇ ਹੋ ਨਹੀਂ ਹੋਇਆ ਹੈਗਾ ਜ਼ਿਆਦਾ ਕੋਈ ਵੀਡੀਓ ਸ਼ੂਟ ਨਹੀਂ ਹੋਈ ਹੈਗੀ ਵੀ ਕੰਮ ਵੀ ਦੇਖੋ ਆਪੇ ਕਰਨੇ ਸੀ ਕਿਉਂਕਿ ਯੁਵਰਾਜ ਵੀ ਮੇਰੇ ਨਾਲ ਨਹੀਂ ਸੀਗਾ ਯੁਵਰਾਜ ਸਕੂਲ ਗਿਆ ਹੋਇਆ ਸੀ ਨਹੀਂ ਤਾਂ ਯੁਵਰਾਜ ਬਣਾ ਦਿੰਦਾ ਹੁੰਦਾ ਮੈਂ ਇਹਨੂੰ ਕਹਿ ਦੇਣੀ ਇੰਨੀ ਆ ਜਿੰਨੀ ਕੁ ਵੀ ਬਣੀ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੀ ਕੱਲ੍ਹ ਨੂੰ ਇੱਦੋਂ ਵੀ ਇੰਟਰਸਟਿੰਗ ਬਣਾਵਾਂਗੇ ਆਪਾਂ ਹੈ ਨਾ ਕੱਲ੍ਹ ਨੂੰ ਹੋਰ ਵੀ ਕਰਾਉਣਾ ਹੈ ਨਾ ਕੰਮ ਜਿਹੜੇ ਹੈਗੇ ਨੇ ਉਹ ਵੀ ਕਰਨ ਵਾਲੇ ਕਈ ਪੈਂਡਿੰਗ ਪਏ ਨੇ ਜੀ ਹੈ ਨਾ ਅਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ ਵੀ ਆਪਾਂ ਮੈਰਿਜ ਦੀਆਂ ਤਿਆਰੀਆਂ ਕਿਵੇਂ ਕਰਦੇ ਹਾਂ ਕਿਵੇਂ ਆਪਾਂ ਵਿਆਹ ਇੰਜੋਏ ਕਰ ਰਹੇ ਹਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ ਜੀ ਸਾਡੇ ਅੱਜ ਕਾਫੀ ਪੈ ਗਿਆ ਮੌਸਮ ਠੰਡਾ ਹੋਇਆ ਪਿਆ ਪੱਖਾ ਲਾਉਣ ਨੂੰ ਵੀ ਦਿਲ ਨਹੀਂ ਕਰਦਾ ਅੱਜ ਤਾਂ ਪੱਖੇ ਤੋਂ ਬਗੈਰ ਹੀ ਬੈਠੀ ਹਾਂ ਮੈਂ ਵੀ ਠੰਡਾ ਠੰਡਾ ਲੱਗਦਾ ਮੈਂ ਨਵੀਂ ਅਤੇ ਇਹਨੂੰ ਹੱਸਦੀ ਸੀ ਉਹਦੀ ਵਾਈਫ ਨੂੰ ਮੈਂ ਕਿਹਾ ਤੁਸੀਂ ਕੜਛੀਆਂ ਤਾਂ ਨਹੀਂ ਚੱਟੀਆਂ ਕਿਤੇ ਵੀ ਜਿਹੜਾ ਇੰਨਾ ਮੀਂਹ ਪਵਾਈ ਜਾਂਦੇ ਹੋ ਬਹੁਤੇ ਭਾਂਡੇ ਚੱਟੇ ਲੱਗਦੇ ਨੇ ਮੈਂ ਕਹਿੰਦੇ ਨਹੀਂ ਹੁੰਦੇ ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ ਕੜਛੀਆਂ ਚੱਟੀਆਂ ਹੁੰਦੀਆਂ ਨੇ ਜਿਹਦੇ ਉਹਦੇ ਮੀਂਹ ਆਉਂਦਾ ਹੁੰਦਾ ਹੈ ਨਾ ਮੈਂ ਉਹਨੂੰ ਹੱਸਦੀ ਸੀ ਮੈਂ ਕਿਹਾ ਤੂੰ ਵੀ ਇੱਦਾਂ ਹੀ ਮੈਨੂੰ ਲੱਗਦਾ ਵੀ ਚੱਟਿਆ ਹੋਇਆ ਤੁਹਾਡੇ ਦੋਨਾਂ ਦਾ ਸਮਾਨ ਜਿਹੜਾ ਇੰਨਾ ਮੀਂਹ ਪਵਾਈ ਜਾ ਰਹੇ ਹੋ ਅਤੇ ਲਓ ਜੀ ਬਸ ਹੁਣ ਕੱਲ੍ਹ ਨੂੰ ਆਪਾਂ ਜਾ ਕੇ ਰਹਾਂਗੇ ਫਿਰ ਉੱਥੇ ਕਰਾਂਗੇ ਦੋ ਦਿਨ ਰਹਿੰਦੇ ਹਾਂ ਦੇਖਦੇ ਇੱਕ ਦਿਨ ਰਹਿੰਦੇ ਹਾਂ ਕਿ ਦੋ ਦਿਨ ਰਹਿੰਦੇ ਹਾਂ ਦੇਖਦੇ ਹਾਂ ਜਿਵੇਂ ਵੀ ਹੋਊਗਾ ਪਲੈਨ ਹੈ ਨਾ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਤੇ ਕੱਲ੍ਹ ਦੀ ਵੀਡੀਓ ਨੂੰ ਤੁਸੀਂ ਇੰਨਾ ਇੰਨਾ ਸਾਰਾ ਪਿਆਰ ਦਿੱਤਾ ਉਹਦੇ ਲਈ ਥੈਂਕ ਯੂ ਸੋ ਮੱਚ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਹੀ
बस अपना साथ ते सपोर्ट इदा ही बना के रखियो। तो वीडियो तो हूँ जी करते हैं आप एंड। वीडियो थोड़ी थोड़ी जी वधिया लगी हो लाइक करो, शेयर करो चैनल, तो नवे हो तो चैनल करो सबसक्राइब, लाइक जरूर करके जाया करो, तो वीडियो फुल वॉच कराया करो जी। तो अखा दे विच देखो मेरे नींद आ रही है, क्योंकि मैं सवेरे भी 4:30 बजे दी उठी हुई हाँ, हूँ मैं फिर 11 बज जाने। चलो जी मिलते हैं एक होर नवी वीडियो। ओके जी, बाय बाय, टेक केयर।